ਮਾਨਸੂਨ ਦੇ ਇਸ ਸੀਜ਼ਨ ਵਿੱਚ ਘੱਗਰ ਦੇ ਆਸੇ-ਪਾਸੇ ਰਹਿਣ ਵਾਲੇ ਲੋਕਾਂ ਦੀ ਨਜ਼ਰ ਘੱਗਰ ਦੇ ਪਾਣੀ ਉੱਪਰ ਜ਼ਰੂਰ ਹੁੰਦੀ ਹੈ ਤੇ ਤੁਹਾਨੂੰ ਦੱਸ ਦਈਏ ਕਿ ਇਸ ਵਾਰ ਘੱਗਰ ਦਾ ਪਾਣੀ ਕਦੇ ਘਟ ਕਦੇ ਵੱਧ ਰਿਹਾ ਹੈ ਤੇ ਅੱਜ ਦੀ ਲਾਈਵ ਅਪਡੇਟ ਦੇ ਅਨੁਸਾਰ ਘੱਗਰ ਦੇ ਪਾਣੀ ਦਾ ਪੱਧਰ 8 ਫੁੱਟ ਦੇ ਕਰੀਬ ਹੈ। ਇਹ ਜਾਣਕਾਰੀ ਤੁਹਾਡੇ ਨਾਲ ਘੱਗਰ ਸਰਦੂਲਗੜ੍ਹ ਤੋਂ ਸਾਂਝੀ ਕਰ ਰਹੇ ਹਾਂ। ਹੋਰ ਜ਼ਿਆਦਾ ਜਾਣਕਾਰੀ ਲਈ ਵੀਡੀਓ ਦੇਖੋ, ਚੈਨਲ ਫੋਲੋ ਕਰੋ ਤੇ ਵੀਡੀਓ ਸ਼ੇਅਰ ਵੀ ਕਰ ਦਿਓ।